ਤੁਹਾਡਾ ਨਾਂ ਕੀ ਹੈ? ਮੇਰਾ ਨਾਮ ਰਣਧੀਰ ਸਿੰਘ ਹੈ ਜੀ। ਤੇ ਪਿੰਡ ਕਿਹੜਾ? ਹਮੀਦੀ ਹੈ ਜੀ, ਬਰਨਾਲੇ ਲੋਕ। ਅੱਛਾ, ਤੁਹਾਡੇ ਕੋਲ ਕਿੰਨੇ ਜਾਨਵਰ ਨੇ? ਸਾਡੇ ਕੋਲ 450 ਜਾਨਵਰ ਹੈ। ਸਾਡਾ ਫਾਰਮ ਹੈ, ਗੌਡ ਫਾਰਮ। 450 ਜਾਨਵਰ ਹੈ। ਤੇ ਤੁਸੀਂ ਦੁੱਧ ਵੀ ਵੇਚਦੇ ਹੋ? ਮੀਟ ਵਾਸਤੇ ਵੀ ਹੈ? ਹਾਂਜੀ, ਮੀਟ ਪਾਪੜ ਵਾਸਤੇ ਵੀ ਹੈ, ਦੁੱਧ ਵੀ ਹੈ, ਬੱਚੇ ਵੀ ਸੇਲ ਕਰਦੇ ਨੇ। ਬੱਚੇ ਵੀ ਸੇਲ ਕਰਦੇ ਹੋ? ਤੇ ਤੁਸੀਂ ਕਿੰਨੀ ਏਜ ਤੇ ਜਿਹੜਾ ਹੈ, ਕਿੰਨੀ ਉਮਰ ਤੇ ਤੁਸੀਂ ਬੱਚੇ ਜਾਂ ਵੇਚਦੇ ਜੇ ਬੱਕਰੀ? ਅਸੀਂ ਬੱਚਾ ਘੱਟ ਤੋਂ ਘੱਟ 1.5 ਸਾਲ ਦਾ ਵੇਚਦੇ ਹਾਂ। ਤੇ ਉਹ ਤਕਰੀਬਨ ਕਿੰਨੇ ਕੁ ਦਾ ਵਿਕਦਾ ਹੈ? 15 ਤੋਂ 20 ਹਜ਼ਾਰ ਤੱਕ। 15 ਤੋਂ 20 ਹਜ਼ਾਰ। ਜੇ ਸੀਜ਼ਨ ਲੱਗ ਜਾਏ ਤਾਂ ਉਮਰ ਜ਼ਿਆਦਾ ਵੀ ਮਿਲ ਸਕਦੇ ਹੈ? ਜਿਵੇਂ ਹੁਣ ਬਕਰੀਦ ਆ ਗਈ, ਉਦੋਂ ਥੋੜਾ ਜ਼ਿਆਦਾ ਮਿਲਦਾ। ਅੱਛਾ, ਤੇ ਉਸ ਵੇਲੇ ਉਹਦਾ ਭਾਰ ਕਿੰਨਾ ਕੁ ਹੁੰਦਾ? ਉਹ ਦੇਖੋ ਜੀ, ਉਹ ਜਿਹੜਾ ਦੇਖਦੇ ਵੀ ਆਪਾਂ ਰੇਟ ਲਾਉਣਾ, ਉਸ ਪਾਪੜ ਦੇਖਦੇ ਨੇ, ਸੋਹਣਾਪਣ ਦੇਖਦੇ ਨੇ। ਅੱਛਾ, ਜਿਵੇਂ ਉਹਨਾਂ ਨੇ ਤਾਂ ਆਪਣੇ ਗੁਰੂ ਨੂੰ ਬੜੀ ਦੇਣੀ ਹੈ ਨਾ ਜੀ, ਗੁਰੂ ਖੁਸ਼ ਕਰਨਾ, ਉਹ ਪੈਸੇ ਨਹੀਂ ਦੇਖਦੇ, ਉਹ ਸੋਹਣਾਪਣ ਦੇਖਦੇ ਨੇ। ਜਿੰਨਾ ਜ਼ਿਆਦਾ ਸੋਹਣਾ ਹੋਊਗਾ ਨੈਚੁਰਲੀ ਹੁੰਦੀ ਹੈ ਨਾ। ਤੇ ਤੁਹਾਡੇ ਕੋਲ 400-450 ਹੈ, ਤੁਸੀਂ ਇਹਨਾਂ ਨੂੰ ਦਾਣਾ ਵੀ ਪਾਉਂਦੇ ਜੇ ਨਾਲ? ਹਾਂਜੀ, ਦਾਣਾ ਪਾਉਣੇ ਨੂੰ, ਕਣਕ ਤੇ ਮੱਕੀ ਪਾਉਣੇ ਜੀ ਅਸੀਂ। ਅੱਛਾ, ਗਵਾਰੀ ਦਾ ਤੇ ਮੂੰਗਫਲੀ ਦਾ ਨਹੀਂ ਰੱਖਦੇ। ਤੇ ਇਹ ਬਾਹਰ ਵੀ ਚੁਗ ਜਾਂਦੀਆਂ? ਨਹੀਂ, ਬਾਹਰ ਨਹੀਂ ਜਾਂਦੇ। ਇਹ ਸਾਰੀਆਂ ਫਾਰਮ 'ਚ ਹੀ ਰਹਿੰਦੀਆਂ? ਜੀ, ਸਟਿਲ ਫਾਰਮ ਤੇ ਨਹੀਂ। ਅੱਛਾ, ਇਹ ਸਟਾਲ ਫੀਡਿੰਗ ਹੈ ਤੁਹਾਡੀ, ਹੈ ਨਾ? ਤੇ ਤੁਹਾਡੇ ਕੋਲ ਜਿਹੜੀਆਂ ਦੁੱਧ ਵਾਲੀਆਂ ਬੱਕਰੀਆਂ, ਇਹ ਦਿਨ 'ਚ ਕਿੰਨਾ ਕੁ ਦੇ ਦਿੰਦੀਆਂ? ਜਿਹੜੀ ਸਭ ਤੋਂ ਜ਼ਿਆਦਾ ਜੀ 4.5 ਲੀਟਰ ਦਿੰਦੀ। ਤੇ ਘੱਟ ਤੋਂ ਘੱਟ? ਘੱਟ ਤੋਂ ਘੱਟ 2 ਲੀਟਰ। 2 ਲੀਟਰ। ਤੇ ਦੁੱਧ ਤੁਸੀਂ ਮਾਰਕੀਟ 'ਚ ਵੇਚਦੇ, ਕਿਸ ਤੇ ਵੇਚਦੇ ਜੇ? ਮਾਰਕੀਟ 'ਚ ਵੇਚਦੇ। ਤੇ ਤੁਹਾਡਾ ਕਿਸ ਰੇਟ ਦਾ ਵਿਕਦਾ? ਦੇਖੋ ਜੀ, ਜੇ ਤਾਂ ਮਤਲਬ ਕਿ ਕੋਈ ਬਿਮਾਰੀ ਹੋਵੇ, ਫਿਰ ਤਾਂ ਉਸ ਹਿਸਾਬ ਤੇ ਵਿਕ ਜਾਂਦਾ। ਹਾਂ ਜੀ, ਇਹ 200 ਰੁਪਏ ਲੀਟਰ ਚੱਲੀ ਜਾਂਦਾ। 200 ਰੁਪਏ ਲੀਟਰ ਤੁਹਾਨੂੰ ਮਿਲ ਜਾਂਦਾ? ਤੁਹਾਡੇ ਕੋਲ ਗਾਹਕ ਹੈਗਾ ਮਤਲਬ, ਹੈ ਨਾ? ਤੇ ਜੇ ਜ਼ਿਆਦਾ ਹੋਵੇ ਤੇ ਆਪਣੀ ਡੈਰੀ ਆ ਜੀ, ਦੁੱਧ ਦੀ ਡੈਰੀ ਆ, ਸਰਦਾਰ ਡੈਰੀ। ਅਸੀਂ ਦੁੱਧ ਵੇਚਦੇ ਹਾਂ ਜੀ, ਉੱਥੇ ਸਾਡਾ ਬੱਕਰੀਆਂ ਦੁੱਧ ਵੀ ਨਾਲ ਦੇ। ਅੱਛਾ, ਤੇ ਉਹ 200 ਰੁਪਏ ਲੀਟਰ ਮਤਲਬ ਤੁਹਾਡਾ ਵਿਕ ਜਾਂਦਾ, ਹੈ ਨਾ? ਇਹ ਤਾਂ ਫਿਰ ਬਹੁਤ ਵਧੀਆ ਰੇਟ ਮਿਲ ਜਾਂਦਾ ਤੁਹਾਨੂੰ। ਬਾਕੀ ਕੰਮ ਵੀ ਬਹੁਤ ਵਧੀਆ ਜੀ। 25-25 ਲੱਖ ਲਾ ਕੇ ਲੋਕ ਬਾਹਰ ਜਾਂਦੇ ਨੇ ਜੀ, ਇੱਥੇ ਕੰਮ ਕਰ ਲਓ ਜੀ, ਨਾ ਵਿਹਲਿਆਂ ਨਾ ਕੰਮ। ਇਹ ਸਭ ਤੋਂ ਵਧੀਆ ਤੁਹਾਡਾ ਸੁਨੇਹਾ ਹੈ ਵੀ ਹਾਂ, ਜੇ ਬਾਹਰ ਜਾ ਕੇ ਵੀ ਕੰਮ ਹੀ ਕਰਨਾ ਹੈ। ਦੇਖੋ ਜੀ, ਉੱਥੇ ਜਾ ਕੇ ਆਪਾਂ ਕਿਸੇ ਦੇ ਰਲਣਾ, ਕਿਸੇ ਦਾ ਕੰਮ ਕਰਨਾ, ਨੌਕਰ ਲੱਗਣਾ, ਆਪਾਂ ਆਪਦਾ ਘਰ ਦਾ ਕਰ ਲਓ। ਸਭ ਤੋਂ ਵਧੀਆ ਹੈ ਨਾ, ਇਹ ਤੁਹਾਡਾ ਸੁਨੇਹਾ ਸਭ ਤੋਂ ਵਧੀਆ ਹੈ। ਹਾਂਜੀ, ਹੁਣ ਇੱਕ ਸਾਡਾ ਬੱਕਰਾ ਜੀ, ਉਹ ਫਸਟ ਆਇਆ ਇੱਥੇ। ਅੱਛਾ, 2 ਦੰਦਾਂ ਜੀ, ਤੇ ਫਸਟ ਆਇਆ ਮੇਲੇ। ਚਲੋ, ਨਹੀਂ 450 ਬੱਕਰੀ ਦਾ ਫਾਰਮ ਹੋਣਾ ਹੈ ਨਾ, ਇਹ ਵੀ ਇੱਕ ਮਹਿਣੇ ਵਾਲੀ ਗੱਲ ਹੈ। ਤੇ 200 ਰੁਪਏ ਲੀਟਰ ਤੁਸੀਂ ਦੁੱਧ ਵੇਚ ਲੈਣਾ। ਬਾਕੀ ਹੋਰ ਹੈ ਜੀ, ਇਹਨਾਂ ਦੇ ਕੋਈ ਐਡਾ ਆਪਾਂ ਨੂੰ ਲੇਬਰ ਰੱਖਣ ਦੀ ਲੋੜ ਨਹੀਂ, ਸਿਰਫ 2 ਬੰਦੇ ਕੰਮ ਕਰਦੇ। 450 ਬੰਦੇ ਦੀ, ਹੈ ਨਾ? ਅੱਛਾ, ਤੇ ਇਹਨਾਂ 'ਚ ਤੁਸੀਂ ਬਿਮਾਰੀ ਤੋਂ ਬਚਾ ਲਈ ਟੀਕੇ ਟੂਕੇ ਵੀ ਲਾਉਂਦੇ ਜੀ? ਅੱਛਾ, ਇਹ ਸਰਕਾਰੀ ਡਾਕਟਰ ਆਉਂਦਾ ਜਾਂ ਤੁਸੀਂ? ਸਰਕਾਰੀ ਵੈਕਸੀਨ ਹੁੰਦੀ ਹੈ, 3 ਵੈਕਸੀਨਾਂ ਹੁੰਦੀਆਂ ਨੇ, ਸਾਰੀਆਂ ਇਹ ਸਰਕਾਰੀ ਕਰਦੇ। ਓਕੇ, ਤੇ ਇਹਨੂੰ ਮਲੱਪਾਂ ਦੀ ਦਵਾਈ ਵੀ ਟਾਈਮ ਸਿਰ ਦਿੰਦੇ ਤੁਸੀਂ? ਉਹ 3 ਮਹੀਨੇ ਬਾਅਦ ਨਹੀਂ ਡੀਵਾਰਮਿੰਗ ਕਰਦੇ। ਤੇ ਤੁਹਾਨੂੰ ਕੋਈ ਮੇਜਰ ਕੋਈ ਪ੍ਰੋਬਲਮ ਤਾਂ ਨਹੀਂ ਆਈ? ਵੀ ਕਈ ਵਾਰੀ ਆਉਂਦਾ ਨਾ ਵੀ ਸਾਡੇ ਫਾਰਮ ਤੇ ਬਿਮਾਰੀ ਆ ਗਈ। ਨਹੀਂ, ਅਜੇ ਤੱਕ ਪ੍ਰਮਾਤਮਾ ਦੀ ਕਿਰਪਾ ਨਾਲ ਕੋਈ ਨਹੀਂ। ਬਾਕੀ ਜਿੰਨੀ ਕਿ ਇਹਨਾਂ ਦੀ ਕੋਈ ਬਿਮਾਰੀ ਠਮਾਰੀ, ਉਹਨਾਂ ਕਿ ਅਸੀਂ ਡਾਕਟਰੀ ਪਨਾਬ ਦਾ ਚਲਾਉਂਦੇ। ਤੇ ਉਹ ਤੁਸੀਂ ਕੋਈ ਦੇਸੀ ਨੁਕਸੇ ਵਰਤਦੇ ਹੋਗੇ ਉਹਦੇ 'ਚ? ਜਿਵੇਂ ਜੀਰਾ ਦੇਤਾ, ਉਹ ਕਾਲੀ ਮਿਰਚ ਦੇਤੀ, ਹੈ ਨਾ? ਉਹ ਮਤਲਬ ਉਹ ਇਹਨਾਂ ਨੂੰ ਥਣਾ ਦੀ ਬਿਮਾਰੀ ਵੀ ਆਉਂਦੀ ਹੈ? ਨਹੀਂ, ਇਹਨਾਂ ਨੂੰ ਜੇ ਆਪਾਂ ਗੌਰ ਨਾ ਕਰੀਏ, ਫਿਰ ਜਿਵੇਂ ਆਪਣੇ ਮੱਝ ਗਾਵਾਂ ਨੂੰ ਤਾਂ ਮਸਟੈਟਸ ਇਹਨਾਂ 'ਚ ਵੀ ਆਉਂਦੀ ਹੈ ਜੀ। ਆਉਂਦੀ ਹੈ? ਇਹਨਾਂ 'ਚ ਬਰੂਸੀਲੋਸਿਸ ਵੀ ਆਉਂਦਾ ਜੀ। ਬਰੂਸੀਲੋਸਿਸ ਵੀ ਆਉਂਦਾ? ਹਾਂਜੀ, ਬਿਮਾਰੀਆਂ ਸੇਮ ਇਹਨਾਂ ਨੂੰ ਮੱਝਾਂ ਵਾਲੀਆਂ ਆਉਂਦੀਆਂ ਨੇ ਜੀ। ਅੱਛਾ, ਤੇ ਉਹ ਮਤਲਬ ਆਪਣਾ ਬਚਾ ਰਿਹਾ ਹਾਲੇ ਤਾਈਂ, ਹੈ ਨਾ? ਇਹ ਤਾਂ ਦੇਖ, ਮੈਨੂੰ ਬਹੁਤ ਵਧੀਆ ਲੱਗਿਆ ਵੀ ਤੇਰੇ ਕੋਲ 450 ਨੇ, 200 ਰੁਪਏ ਲੀਟਰ ਦੇ ਹਿਸਾਬ ਨਾਲ ਤੂੰ ਦੁੱਧ ਵੇਚ ਲੈਣਾ। ਤੇ ਬੜੀਆਂ ਵਧੀਆ ਸੋਹਣੀਆਂ ਤੇ ਵਧੀਆ ਤਰੀਕੇ ਨਾਲ ਸਾਂਭ ਕੇ ਰੱਖੀਆਂ ਹੋਈਆਂ, ਹੈ ਨਾ? ਚੱਲ, ਬਹੁਤ ਵਧੀਆ, ਚੰਗਾ ਲੱਗਿਆ ਮੈਨੂੰ। +2 ਪਾਸ ਆ ਜੀ, ਹੈ ਨਾ? ਹਾਂ, ਨਹੀਂ ਇਹ ਦੇਖ ਤੂੰ ਨੌਕਰੀ ਕਰਦੇ ਆ ਜੀ, ਮਾਸਟਰੀ ਦੀ। ਅੱਛਾ, ਤੇ ਆਪਣਾ ਬੱਚੇ ਤੁਹਾਡੇ ਕਿੰਨੇ ਆ? ਬੱਚੇ ਮੇਰੇ 2 ਮੁੰਡੇ ਨੇ। ਅੱਛਾ, ਉਹ ਵੀ ਫਾਰਮ ਚਲਾਉਣਗੇ? ਨਹੀਂ, ਸੁਹਾਓ ਦੇਖੋ ਜੀ ਕੀ ਕਰਦੇ ਨੇ ਹੁਣ। ਹਾਂ, ਛੋਟੇ ਜਵਾਨੇ ਉਹਨਾਂ ਨੂੰ ਮਤਲਬ ਕਿ ਸ਼ੌਂਕ ਪੈ ਰਿਹਾ ਜੀ, ਬੱਕਰੀਆਂ ਜਾ ਕੰਮ ਕਰਾਉਂਦੇ ਨੇ, ਜਾਂਦੇ ਨੇ, ਦੇਖਦੇ ਨੇ, ਉਹਨੂੰ ਸ਼ੌਂਕ ਤਾਂ ਹੈਗਾ ਜੀ। ਕੱਲ ਦਾ ਪਤਾ ਨਹੀਂ ਜੁਗ ਕਹੇ ਜਾ ਰਿਹਾ ਜੀ। ਹਾਂ, ਨਹੀਂ ਉਹ ਤਾਂ ਪੂਰਾ ਵਧੀਆ ਜੀ, ਆਪਾਂ ਪਰਮਾਤਮਾ ਦੇ ਸ਼ੁਕਰਗੁਜ਼ਾਰ ਆ, ਪੂਰਾ ਵਧੀਆ ਕੰਮ ਚੱਲ ਰਿਹਾ। ਤੁਹਾਡੇ ਕੋਲ ਜ਼ਮੀਨ ਕਿੰਨੀ ਹੈ? ਜ਼ਮੀਨ ਮੇਰੇ ਕੋਲ 4 ਕਿੱਲੇ ਹੈ। ਤੇ ਉਹਦੇ ਤੁਸੀਂ ਪੱਠੇ ਲਾਉਂਦੇ, ਇਹਨਾਂ ਵਿੱਚ ਬੀਜਦੇ ਜੀ ਕੀ? ਕੁਝ ਨਹੀਂ ਬੀਜਦੇ ਜੀ, ਅਸੀਂ ਸੁੱਕਾ ਗਵਾਰਾ ਤੇ ਮੂੰਗਫਲੀ ਦਾ ਘੋੜਾ ਰਾਜਸਥਾਨ ਤੋਂ ਮੰਗਵਾਉਂਦੇ। ਤੇ ਆਪਣੇ ਤੁਸੀਂ ਉਹਦੇ 'ਚ ਪੱਠੇ ਇਹਨਾਂ ਵਾਸਤੇ? ਮੱਕੀ ਦਾ ਚਾਰ ਪਾਵਾਂਗੇ ਜੀ, ਉਹ ਬਹੁਤ ਵਧੀਆ ਕੰਮ ਚੱਲ ਰਿਹਾ। ਇਹਨਾਂ ਮੱਕੀ ਦਾ ਚਾਰ ਪਾਉਂਦੇ ਤੁਸੀਂ ਇਹਨਾਂ ਨੂੰ? ਜਿਵੇਂ ਆਪਾਂ ਗਾਈਆਂ ਮੱਝਾਂ ਨੂੰ ਪਾਉਣੇ ਆ ਜੀ, ਉਹ ਚਾਰ ਪਾ ਕੇ ਜੀ, ਉਹਦੇ ਨਾਲ ਬਹੁਤ ਹੈਲਥੀ ਹੋ ਜਾਂਦੇ ਨੇ, ਖਾਂਦੀਆਂ ਬਹੁਤ ਖੁਸ਼। ਚਲੋ, ਇਹ ਦੇਖ, ਨਹੀਂ ਤੇ ਤੈਨੂੰ ਮਿਲ ਕੇ ਤੇਰੇ ਜਾਨਵਰ ਇਹਨਾਂ ਦਾ ਰਹੇ ਆ ਜੀ, ਉਹ ਜਿੱਥੇ ਅਸੀਂ ਪਾਉਣੇ ਆਪਦੇ ਖਾਣ ਨੂੰ ਕਣਕ ਬੀਜਦੇ ਉਹ ਤੇ ਦੂਜਾ ਕੋਈ ਹੋਰ ਨਹੀਂ ਪਾਉਂਦੇ, ਇਕੱਲਾ ਇਹਨਾਂ ਦੇ ਉਂਗਲਾਂ ਦੇ। ਅੱਛਾ, ਆਰਗੈਨਿਕ ਕਰਦੇ ਆ ਜੀ, ਜੇ ਉਹਨਾਂ ਦੀ ਸਪਰੇਅ ਕਰਦੇ ਆ, ਉਹਨਾਂ ਦੇ ਬਾਥਰੂਮ ਦੀ ਸਪਰੇਅ ਕਰਦੇ ਆ, ਕੋਈ ਬਿਮਾਰੀ ਨਹੀਂ। ਅੱਛਾ, ਮਤਲਬ ਇਹ ਤੈਨੂੰ ਨਾ ਆਈਡੀਆ ਵੀ ਹੈਗਾ ਤੇ ਤੂੰ ਬਹੁਤ ਵਧੀਆ ਤਰੀਕੇ ਨਾਲ ਚਲਾ ਵੀ ਰਿਹਾ, ਹੈ ਨਾ? ਵਧੀਆ ਜੀ, ਦੇਖੋ ਮਾਲਕ ਦੀ ਪੂਰੀ ਵਧੀਆ ਮਿਹਰ ਆ ਜੀ, ਕੋਈ ਆਪਣਾ ਨਫਾ ਕੋਈ ਨੁਕਸਾਨ ਨਹੀਂ ਹੋਇਆ ਹਜੇ ਤੱਕ। ਤੇ ਇਹ 2 ਪੈਸੇ ਦੇ ਕੇ ਵੀ ਜਾਂਦੀ ਹੈ? ਦੇਖੋ ਜੀ, ਮੈਨੂੰ 2 ਸਾਲ ਹੋ ਗਏ, ਮੈਂ ਕੋਈ 15 ਲੱਖ ਰੁਪਇਆ ਲਾਇਆ ਸੀ ਕਰੀਬ।
ਤਿਆਰ ਕਰਨ ਦੇ ਜਾਨਵਰ ਪਾਉਣ ਦੀ ਹਾਂ। ਮੈਂ 2 ਸਾਲਾਂ ਚ 15 ਲੱਖ ਬਰਾਬਰ ਕਰਕੇ ਹੁਣ ਮੈਂ ਮੁਨਾਫਾ ਭੇਜਾਂ ਜੀ। ਮੇਰੇ ਲਈ 450 ਬੱਕਰੀ ਆ, ਪਿਛਲੇ ਸਾਲ ਮੈਨੂੰ 80000 ਰੁਪਏ ਬਚੇ ਸੀ ਸਾਰਾ ਖਰਚਾ। ਉਹਨਾਂ ਪਰ ਜਿਹੜੀ ਤੂੰ ਆਹੀ ਗੱਲ ਕਹੀ ਨਾ, ਅਸੀਂ ਬਾਹਰ ਜਾ ਕੇ ਵੀ ਮਿਹਨਤ ਕਰਦੇ ਆ, ਅਸੀਂ ਆਪਣੇ ਘਰ ਕਿਉਂ ਨਹੀਂ ਘੱਟ ਕਰਦੇ? ਤੋਂ ਘੱਟ 25 ਲੱਖ ਰੁਪਏ ਲੱਗਦਾ ਜੀ। ਮੈਂ 25 ਲੱਖ ਸਮੇਤ ਇੱਥੇ ਪੂਰਾ ਵਧੀਆ ਕੰਮ ਚਲਾ ਰਿਹਾ ਉਹਦਾ ਜੀ। ਘਰ ਦਾ ਘਰੇ ਆ ਜੀ, ਕੋਈ ਟੈਨਸ਼ਨ ਨਹੀਂ। ਨਹੀਂ ਨਹੀਂ, ਇਹ ਤਾਂ ਬਹੁਤ ਵਧੀਆ ਹੋ ਗਿਆ। ਚੱਲ ਘਰੇ ਦੁੱਧ ਪੀਂਦੇ ਆ ਜੀ ਅਸੀਂ। ਇਹਨਾਂ ਦਾ ਨਾਲ ਹੈ ਨਾ। ਤੇ ਚੱਲ ਇੱਕ ਦੂਜੀ ਇਹ ਵੀ ਤੇਰੇ ਕੋਲ ਮਾਰਕੀਟ ਹੈਗੀ, ਤੇਰਾ 200 ਰੁਪਏ ਵਿਕੀ ਜਾਂਦਾ। ਹਾਂਜੀ, ਮਾਰਕੀਟ ਤਾਂ ਦੇਖੋ ਜੀ ਆਪਣੇ ਬਣਾਉਣ ਤੇ ਓਕੇ, ਠੀਕ ਹੈ ਨਹੀਂ। ਜੇ ਆਪਾਂ ਹੁਣ ਗਾਹਕ ਨੂੰ ਅਟੈਂਡ ਹੀ ਨਹੀਂ ਕਰਦੇ ਜਾਂ ਆਪਾਂ ਨੂੰ ਸਹੀ ਢੰਗ ਤੇ ਬੋਲਦੇ ਨਹੀਂ ਜਾਂ ਉਹਨੂੰ ਸਹੀ ਢੰਗ ਤੇ ਆਪਾਂ ਸਮਾਨ ਨਹੀਂ ਦੇ, ਕਿੱਥੋਂ ਮਿਲੂ ਜੀ? ਨਹੀਂ ਜਿਹਨੂੰ ਜ਼ਰੂਰਤ ਆਪਾਂ ਦੇਵੋ। ਜਹਾਂ ਇੱਕ ਗੱਲ ਹੈਗੀ ਹੈ ਜੀ, ਜਿਵੇਂ ਡੇਂਗੂ ਆ ਗਿਆ ਜਾਂ ਕੋਈ ਬਿਮਾਰੀ ਆ ਗਈ, ਉਦੋਂ ਅਸੀਂ ਫ੍ਰੀ ਦਿੰਦੇ ਹਾਂ ਜੀ। ਜਿੰਨਾ ਦੁੱਧ ਹੋਵੇ ਅਸੀਂ ਕਿਸ ਤੋਂ ਪੈਸੇ ਨਹੀਂ ਲੈਂਦੇ। ਹਾਂ, ਮਤਲਬ ਕੋਈ ਉਹਦੀ ਕਿਸੇ ਦੀ ਜੋ ਮਜਬੂਰੀ ਦਾ ਫਾਇਦਾ ਨਹੀਂ ਉਠਾਉਂਦੇ। ਉਦੋਂ ਅਸੀਂ ਆਪ ਹਸਪਤਾਲ 'ਚ ਜਾ ਕੇ ਫ੍ਰੀ ਵੰਡ ਕੇ ਆਉਂਦੇ ਹਾਂ। ਸਾਡੇ ਕੋਲੇ 10 ਕਿਲੋ ਹੋਵੇ 15 ਕਿਲੋ ਹੋਵੇ, ਸਾਨੂੰ ਮੁੱਲ ਵੀ ਨਾ ਲੈਣਾ ਪੈਂਦਾ, ਅਸੀਂ ਵੰਡਣਾ। ਤੇਰੀ ਬਰਕਤ ਵੀ ਤਾਂ ਹੀ ਪੈਂਦੀ ਹੈ ਜੀ ਆਪਾਂ ਨੂੰ ਪ੍ਰਮਾਤਮਾ ਹੈ, ਬਰਕਤ ਵੀ ਤੇਰੀ ਤਾਂ ਹੀ ਪੈਂਦੀ ਹੈ ਨਾ। ਹਾਂ, ਜਿਹੜਾ ਹੁਣ 200 ਰੁਪਏ ਲਾਉਂਦਾ ਜੀ, ਉਹਦੇ ਕੋਲ ਤਾਂ ਹਰਾਮ ਦੀ ਕਮਾਈ ਹੈ। ਨਹੀਂ ਜ਼ਰੂਰੀ ਨਹੀਂ ਹੈ, ਪਰ ਇਹ ਵੀ ਚੱਲ ਠੀਕ ਹੈ। ਹਾਂ, ਵਿੱਚ ਕਰ ਜਿਹਨੂੰ ਹੁਣ ਲਾ ਲਓ ਵੀ ਸੌਂਕੀਆ ਤੌਰ ਤੇ ਪੀਂਦੇ ਨੇ, ਉਹਦਾ ਸੌਂਕੀਆ ਤੌਰ ਤੇ ਉਹਨਾਂ ਨੂੰ ਤਾਂ ਦੇ ਲਓ। ਇੱਕ ਦੀ ਮਜਬੂਰੀ ਹੈ ਜੀ, ਇੱਕ ਦੀ ਮਜਬੂਰੀ ਹੈ। ਉਹਦੀ ਮਜਬੂਰੀ ਦਾ ਫਾਇਦਾ ਨਾ ਉਠਾਓ। ਜਿਹਦਾ ਸ਼ੌਂਕ ਆ ਉਹਨੂੰ ਉਹ ਤੋਂ ਲੈ ਲਓ। ਉਹ ਤਾਂ ਚੱਲ ਠੀਕ। ਚੱਲ ਤੂੰ ਕੋ ਹੋਰ ਕੁਝ ਸੁਨੇਹਾ ਦੇਣਾ ਚਾਹਵੇਂ ਬੱਕਰੀ ਵਾਲੇ ਬੰਦੇ ਪੂਰਾ ਵਾਸਤੇ? ਵਧੀਆ ਜੀ, ਜਿਹਨੇ ਕਰਨਾ ਨੌਜਵਾਨਾਂ ਵਾਸਤੇ ਪੂਰਾ ਵਧੀਆ ਲਾਹੇਵੰਦ ਧੰਦਾ ਜੀ। ਚੱਲ ਕੋਈ ਸੰਗ ਨਹੀਂ, ਕੋਈ ਅੰਗਰੇਜ਼ ਨਹੀਂ, ਆਪਣੇ ਘਰ ਦਾ ਕੰਮ ਆ। ਇੱਕ ਦੁਨੀਆ ਆਪਾਂ ਇੰਨੀ ਕਰਜਾਈ ਹੋਈ ਜੀ, ਸਿਰਫ ਆਪਾਂ ਵੀ ਆਪਾਂ ਨੂੰ ਕੀ ਕਹਿਣਗੇ, ਬੱਕਰੀਆਂ ਵਾਲੇ ਕਹਿਣਗੇ, ਕਹੀ ਜਾਣ ਜੀ। ਆਪਾਂ ਆਪਦਾ ਕੰਮ ਕਰਨਾ, ਆਪਾਂ ਆਪਦਾ ਕੰਮ ਕਰ ਰਹੇ ਹਾਂ, ਕਿਸੇ ਦਾ ਨਹੀਂ ਕਰ ਰਹੇ। ਬਿਲਕੁਲ ਬਿਲਕੁਲ ਬਿਲਕੁਲ। ਲੈ ਵੀ ਬਹੁਤ ਬਹੁਤ ਵਧੀਆ ਲੱਗਿਆ ਮੈਨੂੰ ਮਿਲ ਕੇ ਦੋਸਤ, ਥੈਂਕ ਯੂ ਵੈਰੀ ਮਚ, ਹੈ ਨਾ।